ਲਈ ਟੋਆ ਪੱਟ ਰਹੇ ਨੇ ਅਤੇ ਪਲਾਂਟ ਲਾਉਣਗੇ ਫਿਰ। ਹਾਂਜੀ ਬੂਟੇ ਲਾਈਦੇ ਨੇ ਭਾਜੀ ਹਰਿਆਲੀ ਬੋਲਣ ਤਾਂ ਤੈਨੂੰ ਵੱਲ ਨਹੀਂ ਤੈਨੂੰ ਭਾਜੀ ਕੁਛ ਭਾਈ ਤੁਸੀਂ ਅੰਮ੍ਰਿਤਸਰ ਦੇ ਲੋਕਾਂ ਤੋਂ ਕੁਛ ਕਹਿਣਾ ਚਾਹੁੰਦੇ ਹੋ? ਤੁਹਾਨੂੰ ਇਹੋ ਕਹਿਣਾ ਚਾਹੀਦਾ ਜਿਹੜੇ ਕਹਿੰਦੇ ਨਾ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਬਣਦਾ ਜੀ, ਤੁਸੀਂ ਦੋ ਦੋ ਲੱਖ ਬਣਾਉਂਦੇ ਵੇਖੋ ਤਾਂ ਥੱਲੇ ਵੇਖੋ ਤਾਂ ਹਾਲ ਕੀ ਹੁੰਦੇ ਬੰਦਿਆਂ ਦੇ, ਏਦਾਂ ਬਣਦਾ ਦੋ ਦੋ ਲੱਖ ਮੁੰਡੇ ਪੜਦੇ ਜੇ ਆ ਗਏ ਜੱਟਾਂ ਦੇ ਜਿਮੀਦਾਰਾਂ ਦੇ ਮੁੰਡੇ ਦੇ ਗਿੱਲੇ ਵਿਕਾਤੇ ਬਿੱਲੇ ਹੱਥ ਕਰਾਈ ਜਾਂਦਾ ਹਾਂਜੀ ਭਾਜੀ ਮਿੱਟੀ ਪਾ ਦੀ ਭਾਜੀ ਭਾਜੀ ਪਾੜਦਾ ਨਹੀਂ ਲਿਫਾਫਾ ਸਹੀ ਗੱਲ ਹੈ ਜੀ ਭਾਜੀ ਬਿਲਕੁਲ ਹਾਂਜੀ ਬੂਟੇ ਲਾਈਦੇ ਨੇ ਭਾਜੀ ਹਰਿਆਲੀ ਵੀ ਬਹੁਤ ਵਧੀਆ ਨੇ ਇਹ ਬੰਦਾ ਜਦੋਂ ਸਵੇਰੇ ਮੋਰਨਿੰਗ ਲਈ ਉੱਠਦਾ ਬੰਦਾ ਹਰਿਆਲੀ ਦੇਖਦਾ ਬਹੁਤ ਖੁਸ਼ ਹੁੰਦਾ ਚੰਗੀਆਂ ਚੰਗੀ ਹਵਾ ਆਉਂਦੀ ਆ ਭਾਜੀ ਬੂਟਿਆਂ ਨਾਲ ਬਹੁਤ ਪਿਆਰ ਆ ਭਾਜੀ ਆਪਣਾ ਆਹ ਦੇਖੋ ਭਾਜੀ ਆਪਣਾ ਔਰਚਿਡ ਹੀ ਆ ਦੇਖੋ ਕੀ ਫਰੂਟ ਦੇ ਹੈ ਇਹ ਭਾਜੀ ਇਹ ਬੂਟਾ ਜੀ ਇਹ ਅੱਗੇ ਗਰੋਥ ਲਊਗਾ ਫਿਰ ਇਹ ਭਾਜੀ ਕੀਵੀ ਫਰੂਟ ਉੱਗੇ ਤੇ ਭਾਜੀ ਹਾਂਜੀ ਭਾਜੀ ਇਹ ਕੀਵੀ ਦਾ ਪਲਾਂਟ ਹੈ ਜੀ ਆਪਾਂ ਇਹੀ ਸਹੀ ਦੇਣਾ ਚਾਹਵਾਂਗੇ ਕਿ ਆਪਾਂ ਚਾਹੇ ਇੰਡੀਆ ਚਾਹੇ ਆਪਾਂ ਅਬਰੋਡ ਹਾਂ
ਕਿ ਆਪਾਂ ਨੂੰ ਪਲਾਂਟਿੰਗ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਰੱਖਣਾ ਚਾਹੀਦਾ ਬੂਟਿਆਂ ਦੇ ਵਿੱਚ, ਅਤੇ ਕਿਉਂਕਿ ਜਿਹੜਾ ਮਨ ਖੁਸ਼ ਹੁੰਦਾ ਸਵੇਰੇ ਇਹਨਾਂ ਨੂੰ ਦੇਖ ਕੇ ਆਨੰਦ ਆਉਂਦਾ, ਉਹ ਆਨੰਦ ਬੰਦੇ ਨੂੰ ਦੇਖ ਕੇ ਨਹੀਂ ਆਉਂਦਾ ਜਿੰਨਾ ਹਰਿਆਲੀ ਨੂੰ ਦੇਖ ਕੇ ਆਉਂਦਾ ਆਨੰਦ। ਹਾਂਜੀ, ਕੁਦਰਤ ਨੂੰ ਦੇਖ ਕੇ ਆਉਂਦਾ। ਹਾਂਜੀ, ਮਹਾਰਾਜ ਨੇ ਉਹੀ ਥੋੜ੍ਹੀ ਕਿਹਾ ਹੈਗਾ ਕਿ ਸਵੇਰੇ ਉੱਠੋ, ਹੈ ਨਾ ਜੀ, ਸਵੇਰੇ ਉੱਠ ਕੇ ਆਪਣਾ ਨਹਾਓ ਧੋ, ਫਰੈਸ਼ ਹੋ ਕੇ ਆਪਣਾ ਵਾਕ 'ਤੇ ਜਾਓ, ਮਹਾਰਾਜ ਦਾ ਸਿਮਰਨ ਕਰੋ, ਹਰਿਆਲੀ 'ਚ ਜਾਓ, ਗਾਰਡਨ 'ਚ ਜਾਓ। ਕਿਉਂ ਜਾਂਦੇ ਨੇ ਬਜ਼ੁਰਗ ਗਾਰਡਨ 'ਚ, ਕਿਉਂ ਨੰਗੇ ਪੈਰ ਘਾਹ 'ਤੇ ਸੈਰ ਕਰਦੇ ਨੇ? ਕਿਉਂਕਿ ਉਹ ਸਿੱਧਾ ਇਫੈਕਟ ਸਾਰੀਆਂ ਜਾ ਕੇ ਆਪਣੇ ਬ੍ਰੇਨ 'ਤੇ ਆਪਾਂ ਨੂੰ ਐਨਰਜੀ ਮਿਲਦੀ ਹੈ, ਆਈਸ 'ਤੇ ਇਫੈਕਟ ਪੈਂਦਾ ਬਹੁਤ ਜ਼ਿਆਦਾ। ਜਿਨ੍ਹਾਂ ਦੀ ਨਿਗਾਹ ਕਮਜ਼ੋਰ ਹੈ ਉਹਨਾਂ ਦੀ ਨਿਗਾਹ ਬਹੁਤ ਵੱਧਦੀ ਹੈ। ਟੇਪਿੰਗ ਤਾਂ ਭਾਅ ਜੀ ਉਹ ਕਰੀ ਜਾਣਗੇ, ਬਸ ਇੰਨਾ ਹੀ ਕਰਨਾ ਭਾਅ ਜੀ ਆਪਾਂ। ਹਾਂਜੀ ਭਾਅ ਜੀ, ਸਕਾਈ ਸੰਧੂ ਜੀ ਪਲਾਂਟਿੰਗ ਲਈ ਟੋਆ ਪੱਟ ਰਹੇ ਨੇ ਅਤੇ ਪਲਾਂਟ ਲਾਉਣਗੇ ਫਿਰ। ਹਾਂਜੀ, ਉਹ ਦੇਖਣ ਨੂੰ ਮਿਲ ਰਿਹਾ ਭਾਅ ਜੀ ਉਹ। ਹਾਂਜੀ, ਬਿਲਕੁਲ ਸਹੀ ਬਾਤ ਹੈ ਜੀ। ਇਹ ਭਾਅ ਜੀ ਖਾਸਾ ਤੰਗ ਕਰ ਰਿਹਾ ਪਿੱਛੇ ਵਾਲਿਆਂ ਨਾਲੋਂ। ਹਾਂਜੀ, ਉਹੀ ਦੇਖਣ ਨੂੰ ਮਿਲ ਰਹੇ ਭਾਅ ਜੀ। ਬਿੱਲੇ ਭਾਅ ਜੀ, ਤੁਹਾਨੂੰ ਪਤਾ ਲੱਗਾ ਕੰਮ ਕੀ ਕਰਨਾ, ਬਸ ਘੰਟੇ ਹੀ ਪਾਉਣਾ ਹੈ ਤੁਸੀਂ। ਸਾਨੂੰ ਨਹੀਂ ਪਤਾ ਕੰਮ ਕੀ ਹੈ ਭਾਅ ਜੀ, ਕੰਮ ਵਧੀਆ ਕਰਕੇ ਦੇਣਾ ਹੈ ਨਾ। ਕੱਲ੍ਹ ਨੂੰ ਇੱਥੇ ਫਰੂਟ ਲੱਗਣੇ ਆ, ਅਤੇ ਥੋੜ੍ਹਾ ਕੰਮ ਐਸਾ ਹੋਏ ਕਿ ਫਰੂਟ ਵੀ ਸੋਹਣਾ ਲੱਗੇ, ਫਰੂਟ ਖਾਣ ਵਾਲਾ ਵੀ ਦੁਆਵਾਂ ਦੇ ਬੂਟੇ ਲਾਉਣ ਵਾਲੇ ਨੂੰ। ਭਾਅ ਜੀ ਸਮਝ ਰਹੇ ਮੈਂ ਕੀ ਕਹਿ ਰਿਹਾ? ਕੀ ਸਮਝ ਆਇਆ ਭਾਅ ਜੀ? ਤੁਸੀਂ ਭਾਅ ਜੀ ਐਨਰਜੀ ਵੇਸਟ ਕਰ ਰਹੇ ਹਾਂ, ਤੁਸੀਂ ਭਾਅ ਜੀ ਕਈ ਦਾ ਯੂਜ ਕਰੋ। ਓਹੋ ਭਾਅ ਜੀ, ਭਾਅ ਜੀ ਗੌਰਵ ਭਾਅ ਜੀ ਵੀ ਜਿੱਦੀ ਆ, ਗੋ ਵੀ ਜਿੱਦੀ ਆ ਗਿਆ, ਕੰਮ ਬਰਾਬਰ ਦਾ ਹੀ ਆ। ਬਹੁਤ ਜਾਣਾ ਭਾਅ ਜੀ। ਓਹੋ ਹੋ, ਹਾਰ ਮੰਨ ਗਏ ਤੂੰ ਤਾਂ ਯਾਰ, ਸਿਲੰਡਰ ਕਰਤਾ ਗੌਰਵ? ਗੌਰਵ ਆ ਕੀ ਦੇਖ ਰਿਹਾ ਮੈਂ? ਗੌਰਵ ਭਾਅ ਜੀ ਤੁਸੀਂ ਤਾਂ ਦੇਖ ਹੀ ਨਹੀਂ ਰਹੇ ਇੱਧਰ, ਕੀ ਡਰ ਰਹੇ ਹੋ ਤੁਸੀਂ? ਹਾਂਜੀ ਭਾਅ ਜੀ, ਬਹੁਤ ਸੋਹਣਾ ਕੰਮ ਸਾਡੇ ਗਾਂ ਨੂੰ ਫਿਊਚਰ ਲਈ, ਮਤਲਬ ਜਿੱਦਾਂ ਹੁਣ ਸਕਾਈ ਦੇ ਲਿਆਣੇ ਹੋਣੇ ਆ। ਹਾਂਜੀ ਸਰ, ਜਿੱਦਾਂ ਇਹ ਵੀ ਇਹਦੇ ਨਾਲ ਲਾਉਣਾ ਹੁੰਦਾ ਵੀ ਫੋਨ। ਕਿੱਦਾਂ ਭਾਅ ਜੀ? ਥੈਂਕ ਯੂ। ਕਟਰ ਕੀ ਕਰਨਾ? ਇਹ ਤਾਂ ਭਾਈ ਗੌਰਵ ਨੇ ਉਹ ਵੀ ਪੱਟ ਦੇਣਾ, ਤੁਸੀਂ ਐਵੇਂ ਕਟਰ ਯੂਜ ਕਰਨ? ਗੌਰਵ ਦੇ ਹੱਥ ਲਵਾ ਦੇ, ਪੱਟ ਦੇਣਾ ਇਹਨੇ। ਨਾ 8-11 ਮੁੰਡਾ ਭਾਈ। ਇਹ ਭਾਅ ਜੀ ਟੇਪਿੰਗ ਕਰਨੀ ਹੈ ਇਹਨੂੰ, ਇਹ ਹਵਾ ਨਾ ਕਿਤੇ ਡੋਲੇ ਨਾ, ਹਵਾ ਨਾ ਇੱਧਰ ਉੱਧਰ ਭੱਜੇ ਨਾ, ਇਹਦੀ ਪ੍ਰੋਪਰ ਕਰਨੀ ਆ ਜੀ। ਕਮਾਲ ਦਾ ਮੌਸਮ ਆ,
ਇੱਥੇ ਬੂਟੇ ਲੱਗ ਰਹੇ ਆ ਤਾਂ ਪਰਮਾਤਮਾ ਨੇ ਮੀਂਹ ਪਾਤਾ ਥੋੜਾ ਥੋੜਾ। ਬੋਲਦਾ ਕਿੱਦਾਂ ਮੈਨੂੰ ਬੋਲਣ ਦਾ ਤੈਨੂੰ ਵੱਲ ਨਹੀਂ ਤੈਨੂੰ ਲੜ ਪੋ ਇੱਥੇ ਇਹ ਬੰਦੇ ਆ ਜਿਨ੍ਹਾਂ ਦਾ ਪਿਆਰ ਆ ਵੀਡੀਓ ਨਾਲ, ਜਿਹੜੇ ਬੰਦੇ ਸੱਚੀ ਟੈਲੈਂਟ ਨੂੰ ਜਾਣਦੇ ਆ ਇਹ ਤੁਹਾਨੂੰ ਭਾਅ ਜੀ ਆਉਣ ਵਾਲੇ ਬਲੌਗ 'ਚ ਪਤਾ ਲੱਗ ਜੂ। ਇਹ ਭਾਅ ਜੀ ਇਹ ਜੈਲਸ ਕਰਦੇ ਬੰਦੇ ਭਾਅ ਜੀ ਇੱਦਾਂ ਹੀ ਕਰਦੇ ਹੁੰਦੇ ਆ। ਇਹ ਹੇਟਰ ਭਾਅ ਜੀ, ਇਹ ਭਾਅ ਜੀ ਇਹ ਫੋਕਸ ਕਰਦੀ ਹੇਟਰ ਭਾਅ ਜੀ 'ਤੇ। ਹਾਂ ਇਹ ਹੇਟਰ ਭਾਅ ਜੀ, ਅਸੀਂ ਕੁਦਰਤ ਨਾਲ ਪਿਆਰ ਕਰਨ ਵਾਲੇ ਬੰਦੇ ਹਾਂ, ਬੂਟੇ ਲਾ ਰਹੇ ਹਾਂ ਭਾਅ ਜੀ। ਇਹ ਤਾਂ ਫਿਰ ਤਾਂ ਆਇਆ ਨਾ, ਅਸੀਂ ਕੰਮ ਹੀ ਇਹੋ ਜਿਹਾ ਚੂਜ਼ ਕੀਤਾ ਜੇ ਤਾਂ ਅਸੀਂ ਉਹ ਕੰਮ ਕਰੀਏ ਜਿਹਨੂੰ ਅਸੀਂ ਪਿਆਰ ਕਰਦੇ ਹਾਂ। ਲਫਾਫੇ